खबरों की शुरुआत करते हैं। पंजाब कैबिनेट के वलों लए गए फैसलों तो दस दिए कि असामियों नूं लैके नौकरियों नूं लैके फैसले किए गए ने, राशन की डिलीवरी नूं लैके फैसले किए गए ने। पंजाब कैबिनेट दे विच 26,454 असामियों नूं प्रवानगी दिती है, घर घर राशन वाले फैसले नूं प्रवानगी दिती है ते नरमे दे नुकसान दे लई 41 करोड़ मुआवजे की राशि मंजूर की गई है। एक विधायक एक पेंशन दे फैसले नूं मंजूरी दिती गई है। छोटे ट्रांसपोर्टरां नूं वड्डी राहत दिती गई है। हुण ट्रांसपोर्टर बिना पेनल्टी तो 3 महीने दे विच बकाया टैक्स भर सकनगे। एक विधायक एक पेंशन दे नोटिफिकेशन नूं भी मंजूरी दिती गई है। सो इस सब दे विचाले सीएम भगवंत मान दा एक ट्वीट भी सामने आया है, उस ते भी नज़र मारदिआं ट्वीट दे विच लिखिआ है कि पंजाब दे विच पंजाब कैबिनेट दे विच 26,454 असामियां नूं प्रवानगी दिती गई है, घर घर राशन वाले फैसले नूं प्रवानगी दिती गई है ते नरमे दे नुकसान दे लई 41 करोड़ मुआवजे दी राशि मंजूर कीती गई है। एक विधायक एक पेंशन दे फैसले नूं मंजूरी, छोटे ट्रांसपोर्टरां नूं राहत, 3 महीनियां दे विच बिना पेनल्टी भर सकनगे बकाया टैक्स, एक विधायक एक पेंशन दे नोटिफिकेशन नूं मंजूरी दिती गई है। पंजाब कांग्रेस के साबका प्रधान नवजोत सिंह सिद्धू के खिलाफ पंजाब कांग्रेस इकाई ने हाईकमान तो कार्रवाई की मांग की है। पंजाब कांग्रेस के मौजूदा प्रधान अमरिंदर सिंह राजा वड़िंग की सिफारिश से पंजाब कांग्रेस के इंचार्ज हरीश चौधरी ने पार्टी हाईकमान को नवजोत सिद्धू खिलाफ कार्रवाई करने के लिए पत्र लिखा है। हरीश चौधरी के वलों हाईकमान को लिखी गई चिट्ठी के विच नवजोत सिद्धू ते नवंबर तो पार्टी विरोधी गतिविधियां चलाने के दोष भी लगाए गए ने। इस चिट्ठी के विच नवजोत सिंह सिद्धू के वलों प्रशांत किशोर के नाल संबंधा नूं लैके भी जिक्र किया गया है। इस तों इलावा यह भी लिखा गया है कि जिस तरह नवजोत सिंह सिद्धू वखरा धड़ा बना के वखरे तौर ते सरगर्मियां कर रहे ने, इस दे नाल पार्टी नूं नुकसान हो रहा है। सो नवजोत सिंह सिद्धू के खिलाफ किसी समय भी वड्डी कार्रवाई हो सकती है। पंजाब कांग्रेस के मौजूदा प्रधान अमरिंदर सिंह राजा वड़िंग की सिफारिश से पंजाब कांग्रेस के इंचार्ज हरीश चौधरी ने पार्टी हाईकमान को नवजोत सिंह सिद्धू के खिलाफ कार्रवाई करने के लिए पत्र लिखा है। हरीश चौधरी के वलों हाईकमान को लिखी गई चिट्ठी के विच नवजोत सिंह सिद्धू ते नवंबर तो पार्टी विरोधी गतिविधियां चलाने के दोष भी लगाए गए ने। ਸਿੱਧੂ ਦੇ ਖਿਲਾਫ ਐਕਸ਼ਨ ਤੁਹਾਨੂੰ ਚਿੱਠੀ ਬਾਰੇ ਕਿੱਥੋਂ ਪਤਾ ਲੱਗਿਆ? ਅਸੀਂ ਸਭ ਚਿੱਠੀ ਸਰ ਦਿੱਲੀਓਂ ਹੋਇਆ। ਤੁਸੀਂ ਥੋੜੀ ਦੇਰ ਰੁਕੋ, ਫਿਰ ਮੈਂ ਤੁਹਾਨੂੰ ਇਹਦੇ ਤੇ ਟਿੱਪਾ ਟਿੱਪਣੀ ਇਹਦੇ ਤੇ ਦੱਸਦਾ। मैं क्या आज दी जेड़ी मीटिंग सी तमाम लोगों नू, आज सेवा दल, यूथ कांग्रेस, महिला कांग्रेस, आज कुछ जिले दे साथियों नू, कुछ वर्किंग प्रेसिडेंट्स दे नाल मीटिंग विचार वटांदरा, जिस तरह सी क्या सी कि डायलॉग होएगा, हर व्यक्ति नाल बैठ के विचार होएगा कि किस तरह दा अगली वो कांग्रेस चाहते ने, किस तरह चाहते ने कि पंजाब प्रदेश कांग्रेस कमेटी का प्रधान काम करे और की होना चाहिए की नहीं होना चाहिए, और तमाम लोगों नाल चर्चा की है, उन्होंने विचार लए ने। सो इस करके अज का जड़ा ये मिलनी दा, क्योंकि पहली ताजपोशी तो बाद पहली इस तरह दियाँ मुलाकात और मीटिंग सी दा दौर शुरू किया है। इस्तेमाल करना पड़ेगा। असी लोग, तमाम लोग, चाहे वो राजा वड़िंग है, राजे वड़िंग नू भी 3D दे दायरे च रहना पड़ेगा। कांग्रेस पार्टी दी मजबूती कर, अगर मजबूती चाहते हो तुसी ता हर व्यक्ति नू इस 3Ds दे विच दा पालन करना पड़ेगा, तद ही थोड़े संगठन दे विच मजबूती आ सकेगी। सियासी गलियारियां दे विच गल्लां चल पईआं, कहिंदे प्रशांत किशोर पार्टी बनाउण जा रहे ने, नवजोत सिंह सिद्धू उहनां दे हक दे विच ट्वीट करदे ने, तां इंचार्ज पुराणे दोस्त लगदा कि नवजोत सिंह सिद्धू चले ना जाण। कुछ गल्लां तुसीं अपने मन नाल बना लैंदे हो। मेरा ख्याल हजे तक ना तो किसी ने कोई पार्टी बनाई है, ना कोई किसी की कोई किसी की पार्टी, उन्होंने की लिखा 5 मई का, उन्होंने 5 मई का ये नहीं लिखा कि मैं अपनी पार्टी बनाने जा रही। 5 मई जो आएगी वो की कर जा रहे 5 मई को, तद और बारे सोचा, तद और बारे टिप्पणी करा। बाकी हर व्यक्ति हक है, वह पार्टी बनाने का भी हक है,
ਕੁਝ ਕੰਮ ਜੋ ਉਹਦੀ ਇੱਛਾ ਹੋਵੇ ਉਹ ਕਰਨ ਦਾ ਹੱਕ ਹੈ। ਸਰ ਐਕਸ਼ਨ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਅੱਗੇ ਤੁਹਾਡਾ ਲੱਗਦਾ ਨਹੀਂ? ਮੇਰੀ ਤੁਹਾਨੂੰ ਬੇਨਤੀ ਹੈ, ਚਾਹੇ ਉਹ ਨਵਜੋਤ ਸਿੰਘ ਸਿੱਧੂ ਸਾਹਿਬ ਨੇ, ਚਾਹੇ ਉਹ ਰਾਜਾ ਵੜਿੰਗ ਨੇ, ਚਾਹੇ ਉਹ ਹੋਰ ਕੋਈ ਵਿਅਕਤੀ ਹੈ, ਜਿਹੜਾ ਪਾਰਟੀ ਦੇ ਜਾਬਤੇ 'ਚ ਨਹੀਂ ਰਹਿੰਦਾ ਜੀ, ਐਂਡ ਜੋ ਕੋਈ ਵੀ ਵਿਅਕਤੀ ਆਪਣੇ ਆਪ ਨੂੰ ਅਗਰ ਰਾਜਾ ਵੜਿੰਗ ਇਹ ਸਮਝੇ ਕਿ ਮੈਂ ਕਾਂਗਰਸ ਪਾਰਟੀ ਤੋਂ ਵੱਡਾ ਹੈ, ਤਾਂ ਉਹ ਰਾਜੇ ਵੜਿੰਗ 'ਤੇ ਵੀ ਐਕਸ਼ਨ ਹੋ ਜਾਣਾ ਚਾਹੀਦਾ ਹੈ। ਹਰ ਵਿਅਕਤੀ ਨੂੰ ਜਾਬਤੇ 'ਚ ਰਹਿਣ ਦੀ ਮੈਂ ਅਪੀਲ ਕਰਦਾ। ਜੀ ਕੁਝ ਲੋਕ ਚਲੇ ਜਾਂਦੇ ਹੁੰਦੇ ਹੈ, ਕਈ ਲੋਕ ਪਹਿਲਾਂ ਵੀ ਕਈ ਵਾਰੀ ਗਏ ਨੇ, ਕੋਈ ਇਹ ਨਵਾਂ ਕਿੱਸਾ ਨਹੀਂ ਹੈ। ਸੋ ਮੈਨੂੰ ਲੱਗਦਾ ਕਿ ਸਾਡੇ ਦਰਵਾਜ਼ੇ ਖੁੱਲ੍ਹੇ ਨੇ, ਅਸੀਂ ਇੱਥੇ ਜੋੜਨ ਵਾਸਤੇ ਆਏ ਹਾਂ, ਲੋਕਾਂ ਨੂੰ ਤੋੜਨ ਵਾਸਤੇ ਨਹੀਂ ਆਏ। ਮੈਂ ਹਮੇਸ਼ਾ ਕਹਿੰਦਾ ਅਸੀਂ ਤਾਂ ਹਮੇਸ਼ਾ ਲੋਕਾਂ ਨੂੰ ਵੈਲਕਮ ਕਹਿੰਦੇ ਹਾਂ, ਪਰ ਹੋ ਸਕਦਾ ਉਹ ਕੋਈ ਗੱਲ ਤੋਂ ਖਫਾ ਹੋਣ ਔਰ ਨਾਰਾਜ਼ਗੀ ਹੋਵੇ। ਹੁਣ ਉਹਨਾਂ ਨੇ ਫੈਸਲਾ ਲਿਆ, ਪਹਿਲਾਂ ਵੀ ਇੱਕ ਅੱਧੀ ਵਾਰੀ ਉਹਨਾਂ ਨੇ ਫੈਸਲਾ ਲਿਆ ਸੀ, ਫਿਰ ਆ ਗਏ ਸੀ ਪਾਰਟੀ ਦੇ ਅੰਦਰ। ਸੋ ਇਹ ਚੱਲਦਾ ਰਹਿੰਦਾ। ਮੈਂ ਚਿੱਠੀ ਬਾਰੇ ਤੁਹਾਨੂੰ ਟਿੱਪਾ ਟਿੱਪਣੀ ਬਾਅਦ ਚ ਕਰਾਂ। ਹਾਂਜੀ, ਤੁਸੀਂ ਤਾਂ ਤਿੰਨ ਵਾਰੀ, ਇਹ ਆਦਤ ਪੈ ਗਈ ਹੈ ਕੈਬਨਿਟ ਨੂੰ ਕਿ ਇੱਕ ਐਲਾਨ ਨੂੰ ਚਾਰ ਵਾਰੀ ਟੀਵੀ ਤੇ ਚਲਾਉਣ ਦੀ। ਪਹਿਲਾਂ ਤੁਸੀਂ ਚਲਾਇਆ ਕਿ ਇਹ ਬੰਦ ਹੋਣੀ ਚਾਹੀਦੀ, ਉਹ ਕਹਿੰਦੇ ਅਸੀਂ ਬੰਦ ਕਰਨ ਜਾ ਰਹੇ ਹਾਂ ਪੈਨਸ਼ਨ। ਫਿਰ ਇਹ ਐਲਾਨ ਕੀਤਾ ਕਿ ਅਸੀਂ ਕਰ ਦਿੱਤੀ ਗਈ ਹੈ, ਫਿਰ ਹੋ ਗਈ ਹੈ। ਅੱਜ ਤੀਜੀ ਵਾਰੀ ਫਿਰ ਚਲਾਉਣਗੇ ਕਿ ਹੁਣ ਅਸੀਂ ਮੋਹਰ ਲਾ ਦਿੱਤੀ ਗਈ ਹੈ ਕੈਬਨਿਟ 'ਚ। ਫੈਸਲਾ ਉਦੋਂ ਵੀ ਉਹਨਾਂ ਨੇ ਕਿਹਾ ਸੀ, ਅਸੀਂ ਕਿਹਾ ਸੀ ਸਿਰ ਮੱਥੇ ਜੋ ਫੈਸਲਾ ਉਹਨਾਂ ਨੇ ਲਿਆ, ਸਾਨੂੰ ਕਿਸੇ ਫੈਸਲੇ 'ਤੇ ਕੋਈ ਇਤਰਾਜ਼ ਨਹੀਂ ਹੈ। ਜੋ ਸਰਕਾਰ ਫੈਸਲਾ ਲੈਣਾ ਚਾਹੇ, ਉਹਨਾਂ ਕੋਲ 92 ਲੋਕਾਂ ਦਾ ਮੈਂਡੇਟ ਹੈਗਾ, ਉਹ ਉਹਦੇ 'ਤੇ ਫੈਸਲਾ ਲੈ ਸਕਦੀ ਹੈ। ਪਰ ਮੇਰਾ ਖਿਆਲ ਕੁਝ ਵਿਚਾਰੇ ਜਿਹੜੇ ਬਹੁਤੇ ਗਰੀਬੀ ਰੇਖਾ ਤੋਂ ਨੀਚੇ ਵਾਲੇ ਵੀ ਵਿਧਾਇਕ ਹੁੰਦੇ ਨੇ, ਜਿਨ੍ਹਾਂ ਦਾ ਕੇਵਲ ਪੁਰਾਣੇ ਸਮਿਆਂ ਦੇ ਜਿਹੜੇ ਪੁਰਾਣੇ ਬੰਦੇ ਸੀਗੇ, ਜਿਨ੍ਹਾਂ ਦੀ ਉਮਰ ਹੁਣ 70-80 ਸਾਲ ਹੋਈ ਵੀ ਹੈ, ਉਹਨਾਂ ਦਾ ਮੇਰਾ ਖਿਆਲ ਸ਼ਾਇਦ ਉਹ 50,000 ਰੁਪਏ ਨਾਲ ਹੀ ਉਹਨਾਂ ਦਾ ਗੁਜ਼ਾਰਾ ਹੁੰਦਾ ਸੀ। ਕੁਝ ਲੋਕਾਂ ਨੂੰ ਤਾਂ ਸ਼ਾਇਦ ਜ਼ਰੂਰਤ ਵੀ ਨਹੀਂ ਹੈ, ਪਰ ਚਲੋ ਜੋ ਸਰਕਾਰ ਦਾ ਫੈਸਲਾ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਦੀ ਧਰਮ ਪਤਨੀ ਅਤੇ ਮਜੀਠੀਆ ਹਲਕੇ ਤੋਂ ਵਿਧਾਇਕ ਗਨੀਫ ਕੌਰ ਦੇ ਵੱਲੋਂ ਅੱਜ ਵਿਧਾਇਕ ਦੇ ਤੌਰ ਤੇ ਸਹੁੰ ਚੁੱਕੀ। ਉਹਨਾਂ ਨੂੰ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਦੇ ਵੱਲੋਂ ਸਹੁੰ ਚੁਕਾਈ ਗਈ। ਦੱਸਣਯੋਗ ਹੈ ਕਿ ਗਨੀਫ ਕੌਰ ਨੇ ਪੰਜਾਬ ਵਿਧਾਨ ਸਭਾ ਚੋਣਾਂ ਦੇ ਦੌਰਾਨ ਆਪਣੇ ਨੇੜਲੇ ਵਿਰੋਧੀਆਂ ਨੂੰ ਕਰੀਬ 26,000 ਵੋਟਾਂ ਦੇ ਫਰਕ ਦੇ ਨਾਲ ਹਰਾਇਆ ਸੀ ਅਤੇ ਵਿਧਾਇਕ ਚੁਣੇ ਗਏ ਸਨ। ਹਾਲਾਂਕਿ ਅਜੇ ਤੱਕ ਉਹਨਾਂ ਦੇ ਵੱਲੋਂ ਵਿਧਾਇਕ ਦੇ ਅਹੁਦੇ ਦੀ ਸਹੁੰ ਨਹੀਂ ਚੁੱਕੀ ਗਈ ਸੀ। ਮੈਂ ਗਨੀਫ ਕੌਰ ਨੂੰ ਪੁੱਛਿਆ ਕਿ ਜੋ ਪੰਜਾਬ ਵਿਧਾਨ ਸਭਾ ਲਈ ਮੈਂਬਰ ਚੁਣੇ ਗਏ ਹਾਂ, ਈਸ਼ਵਰ ਦੀ ਸਹੁੰ ਚੁੱਕੀ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਦੇ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗੀ। ਮੈਂ ਭਾਰਤ ਦੀ ਪ੍ਰਭੁਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਾਂਗੀ ਅਤੇ ਜਿਸ ਕਰਤੱਵ ਨੂੰ ਮੈਂ ਸੰਭਾਲਣ ਵਾਲੀ ਹਾਂ ਉਸ ਨੂੰ ਵਫ਼ਾਦਾਰੀ ਨਾਲ ਨਿਭਾਵਾਂਗੀ। ਕੋਈ
ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਨੇ ਈਦ ਉਲ ਫਿਤਰ ਮੌਕੇ ਪੰਜਾਬ ਵਾਸੀਆਂ ਨੂੰ ਮੁਬਾਰਕਾਂ ਦਿੱਤੀਆਂ ਨੇ। ਆਪਣੇ ਸੁਨੇਹੇ ਦੇ ਵਿੱਚ ਸਪੀਕਰ ਨੇ ਆਸ ਪ੍ਰਗਟਾਈ ਕਿ ਇਹ ਸ਼ੁਭ ਅਵਸਰ ਸਾਰਿਆਂ ਦੇ ਲਈ ਸ਼ਾਂਤੀ, ਖੁਸ਼ਹਾਲੀ ਅਤੇ ਖੁਸ਼ੀਆਂ ਲੈ ਕੇ ਆਵੇਗਾ ਅਤੇ ਸਮਾਜ ਦੇ ਵਿੱਚ ਇਕਮਿਕਤਾ, ਭਾਈਚਾਰਕ ਸਾਂਝ ਤੇ ਮਨੁੱਖੀ ਕਦਰਾਂ ਕੀਮਤਾਂ ਦੇ ਵਿੱਚ ਵਾਧਾ ਹੋਵੇਗਾ। ਸੰਧਵਾ ਨੇ ਇਹ ਵੀ ਕਿਹਾ ਕਿ ਸਾਰਿਆਂ ਨੂੰ ਈਦ ਉਲ ਫਿਤਰ ਮਿਲ ਜੁਲ ਕੇ ਮਨਾਉਣੀ ਚਾਹੀਦੀ ਹੈ ਅਤੇ ਆਰਥਿਕ ਪੱਖੋਂ ਖੁਸ਼ਹਾਲ ਲੋਕਾਂ ਨੂੰ, ਗਰੀਬ, ਬੇਸਹਾਰਾ, ਲੋੜਵੰਦ ਅਤੇ ਯਤੀਮਾਂ ਨੂੰ ਸਹਾਇਤਾ ਕਰਨੀ ਚਾਹੀਦੀ ਹੈ। ਈਦ ਉਲ ਫਿਤਰ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮਲੇਰਕੋਟਲਾ ਪਹੁੰਚੇ ਤੇ ਸਮੂਹ ਮੁਸਲਮਾਨ ਭਾਈਚਾਰੇ ਨੂੰ ਈਦ ਉਲ ਫਿਤਰ ਦੀ ਵਧਾਈ ਦਿੱਤੀ। ਇਸ ਮੌਕੇ ਭਗਵੰਤ ਮਾਨ ਨੇ ਮਲੇਰਕੋਟਲਾ ਦੇ ਵਿਕਾਸ ਦੇ ਲਈ ਖੁੱਲ੍ਹਾ ਫੰਡ ਦੇਣ ਦਾ ਵੀ ਭਰੋਸਾ ਦਿੱਤਾ। ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਮਲੇਰਕੋਟਲਾ ਦੇ ਵਿੱਚ ਪੂਰੀ ਤਰ੍ਹਾਂ ਵਿਕਾਸ ਨਹੀਂ ਹੁੰਦਾ, ਉਹਨਾਂ ਚਿਰ ਸਰਕਾਰ ਦੇ ਵੱਲੋਂ ਫੰਡ ਜਾਰੀ ਰਹੇਗਾ। ਜ਼ਿਲ੍ਹਾ ਬਣ ਗਿਆ ਮਲੇਰਕੋਟਲਾ, ਬਿਲਡਿੰਗਾਂ ਨਹੀਂ ਹਜੇ ਬਣੀਆਂ, ਪੁਲਿਸ ਲਾਈਨ ਨਹੀਂ ਬਣੀ, ਕਚਹਿਰੀਆਂ ਨਹੀਂ ਬਣੀਆਂ, ਬਣਾਵਾਂਗੇ, ਉਹ ਸਾਡਾ ਕੰਮ ਹੈ। ਇਹਨਾਂ ਨੇ ਕਿਹਾ ਗਲੀਆਂ ਨਾਲੀਆਂ ਵਾਸਤੇ ਹੋਰ ਵਾਸਤੇ 50 ਕਰੋੜ। 50 ਕਰੋੜ ਤਾਂ ਅੱਜਕੱਲ ਕੀ ਹੁੰਦਾ ਜੀ, ਤੁਸੀਂ ਬਹੁਤ ਘੱਟ ਮਿਲਿਆ ਜੀ। 50 ਕਰੋੜ ਨਹੀਂ, ਜਿੰਨਾ ਚਿਰ ਆਖਰੀ ਗਲੀ ਦੀ ਇੱਟ ਨਹੀਂ ਲੱਗਦੀ, ਜਿੰਨੇ ਲੱਗਣਗੇ ਲਾਈ ਚੱਲੇ। ਹਜੇ ਤੱਕ ਅਸੀਂ 75 ਸਾਲ ਹੋ ਗਏ ਆਜ਼ਾਦੀ ਨੂੰ, ਹਜੇ ਤੱਕ ਗਲੀਆਂ ਨਾਲੀਆਂ ਵੀ ਖੜੇ, ਹਜੇ ਤੱਕ ਟੋਭੇ ਸੀਵਰੇ ਠੀਕ ਨਹੀਂ ਹੋਏ। ਸਭ ਦੁਨੀਆ ਚੰਦ ਤੇ ਚੜ ਗਈ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਅਸੀਂ ਉੱਥੇ ਹਜੇ ਗਲੀਆਂ ਨਾਲੀਆਂ ਟੋਭੇ ਸੀਵਰੇ, ਕਿਉਂਕਿ ਸਾਨੂੰ ਉਹਨਾਂ ਨੇ ਅੱਗੇ ਦਿਖਾਇਆ ਹੀ ਨਹੀਂ ਕੁਛ। ਤਾਲੀਮ, ਪੜ੍ਹਾਈ, ਵਿੱਦਿਆ ਇਹ ਬਹੁਤ ਜ਼ਰੂਰੀ ਹੈ। ਨਮੂਨੇ ਦੇ ਕਾਲਜ, ਵਰਲਡ ਕਲਾਸ ਦੀ ਪੜ੍ਹਾਈ, ਮਲੇਰਕੋਟਲੇ ਚ ਸਕੂਲ ਇਹੋ ਜਿਹੇ ਕਿ ਤੁਹਾਡੇ ਰਿਸ਼ਤੇਦਾਰ ਆ ਕੇ ਫੋਟੋ ਖਿਚਾਇਆ ਕਰਨਗੇ ਸਕੂਲਾਂ ਚ, ਆਹ ਵੀ ਸਕੂਲ ਹੁੰਦੇ ਨੇ। ਇਸ ਤਰ੍ਹਾਂ ਦੀ ਤਾਲੀਮ ਤੁਹਾਡੇ ਬੱਚਿਆਂ ਨੂੰ ਮਿਲੂਗੀ। ਪਟਿਆਲਾ ਹਿੰਸਾ ਨੂੰ ਲੈ ਕੇ ਸਿਆਸੀ ਸਮਾਗਮ ਜਾਰੀ ਹੈ। ਕਾਂਗਰਸ ਪ੍ਰਧਾਨ ਰਾਜਾ ਵੜਿੰਗ ਪਟਿਆਲਾ ਪਹੁੰਚ ਗਏ ਨੇ। ਵੜਿੰਗ ਨੇ ਕਾਲੀ ਮਾਤਾ ਮੰਦਿਰ ਦੇ ਦਰਸ਼ਨ ਕੀਤੇ ਤੇ ਥੋੜੀ ਦੇਰ ਦੇ ਵਿੱਚ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਜਾਣਗੇ। ਰਾਜਾ ਵੜਿੰਗ, ਭਾਰਤ ਭੂਸ਼ਣ ਆਸ਼ੂ ਵੀ ਵੜਿੰਗ ਨਾਲ ਮੌਜੂਦ ਨੇ। ਪਟਿਆਲਾ ਹਿੰਸਾ ਮਾਮਲੇ ਨੂੰ ਲੈ ਕੇ ਸ਼ਾਮ ਨੂੰ ਰਾਜਪਾਲ ਨੂੰ ਮਿਲੇਗਾ ਕਾਂਗਰਸ ਦਾ ਵਫਦ। ਸੋ ਪਟਿਆਲਾ ਹਿੰਸਾ ਨੂੰ ਲੈ ਕੇ ਸਿਆਸੀ ਵਿਵਾਦ ਲਗਾਤਾਰ ਜਾਰੀ ਹੈ। ਕਾਨੂੰਨ ਵਿਵਸਥਾ ਨੂੰ ਲੈ ਕੇ ਲਗਾਤਾਰ ਸਵਾਲ ਚੁੱਕੇ ਜਾ ਰਹੇ ਨੇ। ਚੰਦ ਲੋਕ ਪੰਜਾਬ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਆਪਸੀ ਭਾਈਚਾਰਕ ਸਾਂਝ ਨੂੰ ਤੋੜ ਨਹੀਂ ਸਕਦੇ। ਕਦੇ ਵੀ ਬੜੀਆਂ ਬੜੀਆਂ ਤੱਤੀਆਂ ਠੰਡੀਆਂ ਹਵਾਵਾਂ ਇਸ ਪੰਜਾਬ ਦੇ ਉੱਤੋਂ ਦੀ ਵਗੀਆਂ, ਬੜੇ ਹਾਲਾਤ ਵੀ ਗੰਭੀਰ ਰਹੇ, ਲੇਕਿਨ ਆਪਸੀ ਜਿਹੜਾ ਭਾਈਚਾਰਕ ਸਾਂਝ ਪੰਜਾਬ ਦੇ ਲੋਕਾਂ ਨੇ ਕਦੇ ਤੋੜੀ ਨਹੀਂ। ਔਰ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਬਾਹਰ ਦਾ ਰਸਤਾ ਵਿਖਾਉਣਾ ਚਾਹੀਦਾ ਹੈ, ਔਰ ਸਾਨੂੰ ਉਹਨਾਂ ਦੀਆਂ ਗੱਲਾਂ 'ਚ ਜਾਂ ਉਹਨਾਂ ਦੀਆਂ ਇਹੋ ਜਿਹੀਆਂ ਘਟਨਾਵਾਂ ਨੂੰ ਵੇਖਦਿਆਂ ਹੋਇਆਂ ਕਿਸੇ ਵੀ ਤਰੀਕੇ ਨੂੰ, ਕਾਨੂੰਨ ਨੂੰ ਆਪਦੇ ਹੱਥ ਵਿੱਚ ਨਹੀਂ ਲੈਣਾ ਚਾਹੀਦਾ। ਸਰਕਾਰ ਦਾ ਬਹੁਤ ਵੱਡਾ ਫੇਲੀਅਰ ਰਿਹਾ ਹੈ, ਇਟਸ ਅ ਪ੍ਰੋਪਰ ਮੁਕੰਮਲ ਤੌਰ 'ਤੇ ਸਰਕਾਰ ਫੇਲੀਅਰ ਰਿਹਾ, ਏਜੰਸੀਜ਼ ਦਾ ਫੇਲੀਅਰ ਰਿਹਾ। ਨਹੀਂ ਇਹੋ ਜਿਹੀ ਘਟਨਾਕ੍ਰਮ ਮੁੱਦੇ ਨੇ, ਰਾਜਪਾਲ ਸਾਹਿਬ ਜੀ ਨੂੰ ਜਿਹਦੇ ਨਾਲ ਮੁਲਾਕਾਤ ਕਰ ਰਿਹਾ ਮੈਂ, ਉਹਦੇ ਵਿੱਚ ਦੋ ਅਹਿਮ ਮੁੱਦੇ ਨੇ। ਇੱਕ ਤਾਂ ਜਿਹੜਾ ਉਹ MOU ਸਾਈਨ ਕਰਕੇ ਆਏ ਨੇ, ਸਾਨੂੰ ਗਿਰਵੀ ਰੱਖ ਕੇ ਆਏ ਨੇ ਦਿੱਲੀ ਸਰਕਾਰ, ਜਿਹੜਾ ਕਿ ਕੌਨਸਟੀਟਿਊਸ਼ਨਲ ਨਹੀਂ ਸੀ, ਉਹਦੇ 'ਤੇ ਚਰਚਾ, ਔਰ ਦੂਸਰਾ ਲਾਅ ਐਂਡ ਆਰਡਰ 'ਤੇ।